ਮੇਰੇ ਫਾਦਰ ਸਾਹਿਬ ਦੀ ਡੈਥ ਹੋਣ ਤੋਂ ਬਾਅਦ ਅਸੀਂ ਘਰ ਦੇ ਵਿੱਚ ਦੋ ਬ੍ਰਦਰ ਸੀ ਦੋ ਬ੍ਰਦਰ ਤੇ ਸਾਡੇ ਦੋਨਾਂ ਦੇ ਸਿਰ ਦੇ ਉੱਤੇ ਕੇਸ ਨਹੀਂ ਸੀਗੇ ਫਾਦਰ ਸਾਹਿਬ ਵੀ ਪੱਗ ਬੰਨਦੇ ਸੀ ਤੇ ਦਾਦਾ ਜੀ ਵੀ ਪੱਗ ਬੰਨਦੇ ਸੀ ਤੇ ਮੇਰੇ ਚਾਚਾ ਜੀ 84 ਵੇਲੇ ਕਾਲਕੋਟਲੀ ਉਹਨਾਂ ਨੇ ਕੱਟੀ ਕਾਫੀ ਟਾਈਮ ਖਾੜਕੂ ਸੰਘਰਸ਼ ਦੇ ਵਿੱਚ ਵੀ ਰਹੇ ਫਾਦਰ ਸਾਹਿਬ ਦੀ ਡੈਥ ਹੋਣ ਤੋਂ ਬਾਅਦ ਬਹਿ ਕੇ ਲਿਖਣ ਲੱਗ ਗਏ ਉਹਨਾਂ ਨੇ ਦਾਦਾ ਜੀ ਦਾ ਨਾਮ ਪੁੱਛਿਆ ਪੜਦਾਦਾ ਜੀ ਦਾ ਪੁੱਛਿਆ ਉਹਨਾਂ ਨੇ ਸਿੰਘ ਦੱਸਿਆ ਤੇ ਫਾਦਰ ਸਾਹਿਬ ਦਾ ਵੀ ਸਿੰਘ ਦੱਸਿਆ ਇੰਨੇ ਨੂੰ ਮੈਂ ਪਾਣੀ ਦਾ ਗਲਾਸ ਲੈ ਕੇ ਉਹਨਾਂ ਦੇ ਕੋਲ ਪਹੁੰਚ ਗਿਆ ਮਾਤਾ ਜੀ ਕਹਿੰਦੇ ਵੀ ਸਾਰਿਆਂ ਦਾ ਸਿੰਘ ਦੱਸੀ ਜਾਂਦੇ ਆ ਸਰਦਾਰ ਦੱਸੀ ਜਾਂਦੇ ਆ ਮੈਂ ਕਹਿੰਦਾ ਚਾਰ ਚੁਫੇਰੇ ਦੇਖਿਆ ਘਰ ਦੇ ਵਿੱਚ ਮੈਨੂੰ ਕੋਈ ਸਰਦਾਰਾਂ ਦਾ ਘਰ ਕਹਿੰਦਾ ਲੱਗਿਆ ਨਹੀਂ ਯਾਰ ਤੇ ਮੈਂ ਉਸ ਦਿਨ ਤੋਂ ਇੰਨਾ ਪ੍ਰਭਾਵਿਤ ਹੋਇਆ ਮੈਂ ਕਿਹਾ ਜੀ ਸੋਰੀ ਰਿਕੁਐਸਟ ਹੈ ਗਲਤੀ ਹੋ ਗਈ ਕੇਸ ਰੱਖਾਂਗੇ ਮੈਂ ਉਹਨੂੰ ਕਹਿਣ ਤੋਂ ਬਾਅਦ ਵਿਚਾਰ ਬਣਾਉਂਦਾ ਰਿਹਾ ਥੋੜ੍ਹਾ ਟਾਈਮ ਲੰਘਿਆ ਇਹਨਾਂ ਭਾਈ ਦੀਪ ਸਿੰਘ ਸਿੱਧੂ ਜੀ ਦੇ ਮੰਨ ਲਓ ਸਰਦਾਰ ਸਿੰਘ ਜੀ ਸਿੰਘ ਨਾਨ ਨੇ ਜਦ ਦਸਤਾਰਬੰਦੀ ਕੀਤੀ ਉਸ ਦਿਨ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕਿ ਅੱਜ ਤੋਂ ਬਾਅਦ ਆਪਾਂ ਸਿਰ ਦੇ ਉੱਤੇ ਦਸਤਾਰ ਨਹੀਂ ਉਤਾਰਨੀ ਤੇ ਉਸ ਦਿਨ ਤੋਂ ਬਾਅਦ ਆਪਾਂ ਸਿਰ ਦੇ ਉੱਤੇ ਦਸਤਾਰ ਨਹੀਂ ਉਤਾਰੀ ਜੋ ਮਾੜਾ ਮੋਟਾ ਪਹਿਲਾਂ ਕੁਝ ਖਾ ਪੀ ਵੀ ਲੈਂਦੇ ਸੀ ਇਹਦੇ ਵਿੱਚ ਕੋਈ ਝੂਠ ਨਹੀਂ ਤੇ ਉਹ ਵੀ ਉਸ ਤੋਂ ਬਾਅਦ ਬੰਦ ਕਰਤਾ ਬੰਦ ਕਰਨ ਤੋਂ ਬਾਅਦ ਕਾਫੀ ਟਾਈਮ ਸਮਾਂ ਚੱਲਦਾ ਰਿਹਾ ਚੱਲਦੇ ਤੋਂ ਬਾਅਦ ਭਾਈ ਦੀਪ ਸਿੰਘ ਸਿੱਧੂ ਜੀ ਮੰਨ ਲਓ ਵੀ ਸ਼ਹੀਦੀ ਹੋ ਗਈ ਸ਼ਹੀਦੀ ਹੋਣ ਤੋਂ ਬਾਅਦ ਮੇਰਾ ਟਰਾਂਸਪੋਰਟ ਦਾ ਕੰਮ ਹੈ ਮੈਂ ਪਿੰਡ ਦੇ ਵਿੱਚ ਅਨਾਊਂਸਮੈਂਟ ਕਰਨ ਗਿਆ ਮੈਂ ਯਾਰ ਵੀ ਆਪਾਂ ਬਾਈ ਦੇ ਭੋਗ ਤੇ ਫਤਿਹਗੜ੍ਹ ਸਾਹਿਬ ਜਾਣਾ ਦੋ ਚਾਰ ਕਾਮਰੇਡ ਸਾਡੇ ਪਿੰਡ ਦੇ ਕਹਿੰਦੇ ਯਾਰ ਉੱਥੇ ਜਾ ਕੇ ਕੀ ਕਰਨਾ ਉਹ ਤਾਂ ਗਦਾਰ ਸੀ ਉਹ ਜੋ ਸੀ ਉਹ ਬਹੁਤ ਸੀ ਮੈਂ ਕਿਹਾ ਨਹੀਂ ਯਾਰ ਉਹਨਾਂ ਨੇ ਮੈਂ ਕਿਹਾ ਸਾਡਾ ਹਿੰਦੂਆਂ ਦੇ ਘਰ ਤੋਂ ਸਰਦਾਰਾਂ ਦਾ ਘਰ ਬਣਾਤਾ ਮੈਂ ਕਿਹਾ ਉਹ ਬੰਦੇ ਨੇ ਮੈਂ ਉਹਨੂੰ ਗਦਾਰ ਨਹੀਂ ਕਹਿ ਸਕਦਾ ਉਹ ਕਹਿੰਦਾ ਬਾਈ ਕੀ ਗੱਲ ਮੈਂ ਕਿਹਾ ਉਹਨਾਂ ਕਰਕੇ ਮੈਂ ਸਿਰ ਤੇ ਦਸਤਾਰ ਸਜਾਉਣ ਲੱਗਿਆ ਤੇ ਕਹਿੰਦਾ ਅੱਛਾ ਯਾਰ ਤੇਰੀ ਮਰਜ਼ੀ ਹੈ ਚਲੋ ਕੋਈ ਨੀ ਮੈਨੂੰ ਕੋਈ ਬੇਨਤੀ ਨਹੀਂ ਬੋਲਣੀ ਆਉਂਦੀ ਸੀ ਮੈਂ ਕਦੇ ਨਹੀਂ ਬੋਲਿਆ ਮੰਨ ਲਓ ਅੱਜ ਦੂਜੀ ਤੀਜੀ ਵਾਰੀ ਇੱਥੇ ਬੋਲ ਰਿਹਾ ਤੇ ਮੈਂ ਗੁਰੂ ਘਰ ਗਿਆ ਤੇ ਬੇਨਤੀ ਕੀਤੀ ਮਹਾਰਾਜ ਨੂੰ ਅਰਦਾਸ ਕੀਤੀ ਮੈਂ ਕਿਹਾ ਪਰਮਾਤਮਾ ਮੇਰੀ ਇੱਜ਼ਤ ਰਹੇ ਵੀ ਕਾਫੀ ਸੰਗਤਾਂ ਮੇਰੇ ਨਾਲ ਚੱਲੀਆਂ ਜਾਣ ਸਾਡੇ 6 ਗੁਰੂ ਘਰ ਹੈ ਬਹੁਤ ਵੱਡਾ ਨਗਰ ਹੈ 9000 ਵੋਟਾਂ ਪਿੰਡ ਦੀ ਕੋਟਸ਼ਹੀਰ ਪਿੰਡ ਹੈ ਬਠਿੰਡਾ ਜ਼ਿਲ੍ਹਾ ਤੇ ਚਲੋ ਸਾਡੇ ਨਾਲ 100 ਕੁ ਬੰਦੇ ਦਾ ਇਕੱਠ ਹੋਇਆ ਤੇ ਅਸੀਂ ਭਾਈ ਦੀਪ ਸਿੰਘ ਸਿੱਧੂ ਦੇ ਭੋਗ ਤੇ ਗਏ ਭੋਗ ਤੇ ਜਾਣ ਤੋਂ ਬਾਅਦ ਬਾਈ ਜੀ ਦੀ ਸ਼ਹੀਦੀ ਤੋਂ ਬਾਅਦ ਬਹੁਤ ਮਨ ਉਦਾਸ ਰਿਹਾ ਸਾਡੇ ਦੂਜੇ ਵੱਡੇ ਚਾਚਾ ਜੀ ਦੇ ਲੜਕੇ ਨੇ ਤੇ ਉਹਨਾਂ ਦੇ ਸਾਰੇ ਵੀ ਸ਼ਾਦੀ ਆਏ ਮੈਨੂੰ ਕਹਿੰਦਾ ਯਾਰ ਆਪਾਂ ਪ੍ਰੋਗਰਾਮ ਤੇ ਜਾਣਾ ਮੈਂ ਕਿਹਾ ਨਹੀਂ ਯਾਰ ਬੰਦਾ ਖੁਸ਼ੀ ਵਿੱਚ ਨਾ ਜਾਵੇ ਜਨੀ ਚ ਜਾਣਾ ਜ਼ਰੂਰੀ ਹੈ ਮੈਂ ਕਿਹਾ ਬਾਈ ਇਹ ਗੱਲ ਕਹਿਣਾ ਹੁੰਦਾ ਸੀ ਤੇ ਮੈਂ ਬਾਈ ਦੇ ਕਹਿਣੇ ਤੇ ਵਿਆਹ ਦਾ ਪ੍ਰੋਗਰਾਮ ਛੱਡ ਕੇ ਜਾਣੀ ਕਿ ਫਤਿਹਗੜ੍ਹ ਸਾਹਿਬ ਗਏ ਦੂਜੇ ਪ੍ਰੋਗਰਾਮ ਦੀ ਦੂਜੀ ਸ਼ਹੀਦੀ ਦੀ ਗੱਲ ਕਰਦਾ ਦੂਜੇ ਸਾਲ ਦੀ ਸੋਰੀ ਪਹਿਲੇ ਸਾਲ ਤਾਂ ਗਏ ਸੀ ਚੱਕ ਲੈ ਕੇ ਮੈਂ ਵਿਆਹ ਦਾ ਪ੍ਰੋਗਰਾਮ ਵਿਚਾਲੇ ਛੱਡ ਕੇ ਗਿਆ ਉਸ ਤੋਂ ਬਾਅਦ ਇੱਕ ਫਿਰ ਭਾਈ ਅਮਰਤਪਾਲ ਸਿੰਘ ਆਏ ਭਾਈ ਅਮਰਤਪਾਲ ਸਿੰਘ ਆਉਣ ਤੋਂ ਬਾਅਦ ਕਾਫੀ ਸਪੀਚਾਂ ਸੁਣੀਆਂ ਇੰਨਾ ਮਨ ਨੂੰ ਚੌ ਹੋ ਗਿਆ ਜਾਣੀ ਵੀ ਕੋਈ ਪਤਾ ਨੀ ਕੀ ਮਿਲ ਗਿਆ ਕਈ ਕਈ ਦਿਨ ਤਾਂ ਤੁਸੀਂ ਸੋਚੋਗੇ ਵੀ ਸਮਝੋਗੇ ਵੀ ਨੀਂਦ ਵੀ ਨਾ ਆਇਆ ਕਰੇ ਜੇ ਕੋਈ ਸਪੀਚ ਸੁਣਿਆ ਕਰਕੇ ਨਾ ਏਡਾ ਮਨ ਪ੍ਰਭਾਵਿਤ ਹੋਇਆ ਵੀ ਕਈ ਵਾਰ ਅੱਖਾਂ ਦੇ ਵਿੱਚੋਂ ਪਾਣੀ ਵੀ ਆਉਣ ਲੱਗ ਜਾਣਾ ਜਿੱਥੇ ਬਾਈ ਦੀਪ ਸਿੰਘ ਸਿੱਧੂ ਦੀ ਕਈ ਵਾਰੀ ਸਪੀਚ ਸੁਣੀ ਬੜੇ ਵਾਰੀ ਰੋਣਾ ਆਇਆ ਕੋਈ ਇੱਕ ਵਾਰੀ ਨੀ ਆਪਾਂ ਇੰਨੀ ਧਾਰਮਿਕ ਧਰਤੀ ਦੇ ਖੜਿਆ ਝੂਠ ਨਹੀਂ ਬੋਲਾਂਗੇ ਬਹੁਤ ਵਾਰੀ ਜਾਵੇ ਜਾਣੀ ਕਿ ਬਾਈ ਦੀਪ ਨੂੰ ਯਾਦ ਕਰਕੇ ਤਾਂ ਉਹ ਸਾਡਾ ਸਿੱਧੂ ਭਰਾ ਜੀ ਸੀ ਵੀ ਸਿੱਧੂ ਹੈ ਹੁਣ ਤਾਂ ਚਲੋ ਮਹਾਰਾਜ ਨੇ ਖਾਲਸੇ ਦੀ ਦਾਤ ਬਖਸ਼ਤੀ ਤੇ ਬੜਾ ਮਨ ਪ੍ਰਭਾਵਿਤ ਹੋਇਆ ਕਰੇ ਇੱਕ ਦਿਨ ਕੀ ਹੋਇਆ ਅਚਾਨਕ ਹੀ ਮੈਂ ਆਪਣੇ ਟਰੱਕ ਦੇ ਵਿੱਚ ਬੈਠਾ ਤੇ ਮੈਂ ਸੋਚਿਆ ਯਾਰ ਤੇ ਮੋਬਾਈਲ ਚੱਕਿਆ ਤੇ ਭਾਈ ਸਾਹਿਬ ਦੀ ਮੰਨ ਲਓ ਆਪਾਂ ਸਾਰੇ ਹੀ ਵੇਖਦੇ ਹਾਂ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਜੋ ਆਪਾਂ ਲਾਈਕ ਕਰਦੇ ਹਾਂ ਤੇ ਉੱਥੇ ਭਾਈ ਸਾਹਿਬ ਨੇ ਇੱਕ ਜਾਣੀ ਕਿ ਗੱਲ ਕਹੀ ਕਹਿੰਦੇ ਯਾਰ ਵੀ ਤੁਸੀਂ ਇੰਨੀ ਸੰਗਤ ਬੈਠੇ ਹੋ ਮੰਨ ਲਓ ਅੱਜ ਵੀ ਆਪਾਂ ਇੰਨਾ ਇਕੱਠਾ ਬੈਠੇ ਹਾਂ ਉਹਦੇ ਵਿੱਚ ਕੀ ਬੋਲਿਆ ਭਾਈ ਸਾਹਿਬ ਨੇ ਕਹਿੰਦੇ ਯਾਰ ਤੁਸੀਂ ਝੂਠਾ ਤਾਂ ਨਹੀਂ ਰੋਏ ਸੀ ਦੀਪ ਸਿੱਧੂ ਨੂੰ ਕਿਤੇ ਜੇ ਤੁਸੀਂ ਝੂਠਾ ਰੋਏ ਸੀ ਤਾਂ ਕਹਿੰਦਾ ਤੁਸੀਂ ਵੀ ਮੰਨ ਲਓ ਭਾਈ ਸਾਹਿਬ ਆਉਂਦੇ ਵੀ ਤੁਸੀਂ ਅੰਮ੍ਰਿਤ ਦੀ ਦਾਤ ਨਾ ਲਵੋ
ਜੇ ਸੱਚਾ ਰੋਸ ਉਹਦੇ ਸਿਰੇ ਤੇ ਜਾ ਕੇ ਫਿਰ ਤੁਸੀਂ ਅੰਮ੍ਰਿਤ ਦੀ ਬਾਤ ਜ਼ਰੂਰ ਲਓ। ਇਹੋ ਜਿਹਾ ਮਨ ਪ੍ਰਭਾਵਿਤ ਹੋਇਆ। ਦੂਸਰੇ ਦਿਨ ਐਤਵਾਰ ਦਾ ਦਿਨ ਸੀ, ਆਪਣੇ ਕੋਲ ਤਖ਼ਤ ਦਮਦਮਾ ਸਾਹਿਬ ਉੱਥੇ ਗਏ। ਦੂਸਰੇ ਦਿਨ ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ। ਸੁਬਾਹ ਕੇਸੀ ਇਸ਼ਨਾਨ ਕਰਿਆ, ਕੇਸ ਛੋਟੇ ਸੀ, ਦਾੜਾ ਤਾਂ ਹੈ ਨਹੀਂ ਸੀ ਉਦੋਂ, ਤੇ ਮੈਂ ਗਿਆ ਤੇ ਜਾ ਕੇ ਮੈਂ ਅੰਮ੍ਰਿਤ ਪਾਨ ਕਰਿਆ। ਮੈਂ ਆਪਣੀ ਸੁੰਗਲੀ ਨੂੰ ਵੀ ਨਹੀਂ ਦੱਸਿਆ ਤੇ ਨਾ ਹੀ ਨਾਲ ਲੈ ਗਿਆ, ਉਹ ਹੈ ਨਹੀਂ ਸੀ। ਉਹਨਾਂ ਦੀ ਮਾਤਾ ਜੀ ਧੀ ਸੀ, ਉਹ ਆਪਦੇ ਪਿੰਡ ਗਏ ਹੋਏ ਸੀ ਪੇਕੇ, ਤੇ ਮੇਰੇ ਮਾਤਾ ਜੀ ਨੂੰ ਇੰਨੀ ਖੁਸ਼ੀ ਹੋਈ। ਮੈਂ ਕਹਿਣਾ ਵੀ ਉਹ ਮੈਨੂੰ ਕਹਿੰਦੇ ਨਾ ਵੀ ਇੰਨਾ ਤਾਂ ਜਿੱਦਣ ਤੂੰ ਜੰਮਿਆ ਉਦਣ ਖੁਸ਼ੀ ਨਹੀਂ ਹੋਈ ਸੀ ਜਿੰਨਾ ਤੂੰ ਅੱਜ ਅੰਮ੍ਰਿਤ ਪਾਨ ਕਰਿਆ। ਕਿਉਂ ਵੀ ਪਰਿਵਾਰ ਦੇ ਵਿੱਚੋਂ ਪਹਿਲਾਂ ਫਾਦਰ ਸਾਹਿਬ ਇਹਨੇ ਕਹਿੰਦਾ, ਚਾਚਾ ਜੀ ਦੀਆਂ ਤਾਂ ਸ਼ਹੀਦੀਆਂ ਸੀਗੀਆਂ, ਕੁਰਬਾਨੀ ਵੀ ਸੀਗੀ, ਪਰ ਫਾਦਰ ਸਾਹਿਬ ਥੋੜੀ ਸ਼ਰਾਬ ਜ਼ਰੂਰ ਪੀ ਲੈਂਦੇ ਸੀ। ਤੇ ਮਾਤਾ ਜੀ ਕਹਿੰਦੀ ਵੀ ਮੇਰੀ ਜ਼ਿੰਦਗੀ ਤੋਂ ਬਾਅਦ ਵਾਲੀ ਸੁਧਰ ਗਈ, ਹੁਣ ਤੂੰ ਜਿੱਥੇ ਮਰਜ਼ੀ ਘੁੰਮ ਫਿਰ, ਕੋਈ ਸਾਨੂੰ ਟੈਨਸ਼ਨ ਨਹੀਂ।